द सिटी हेडलाइंस दी पहल। कोरोना दी तीजी लहर तो बच्चों नू डराना नहीं बचाना है। कोरोना दी तीजी लहर तो बच्चों नू डराना नहीं बचाना है। द सिटी हेडलाइंस दे वल्लों अज तो एक पहल की जा रही है ता जो कोरोना दी तीजी लहर आउण तो पहला ही असी अपने आप नू ते अपने हेल्थ सिस्टम नू पूरी तरह तैयार कर लिए। असी एक कोशिश शुरू कर रहे हैं जिस दे विच कोरोना दी तीजी लहर तो बचन ले सरकार वल्लों किते जा रहे प्रबंधा ते सरकारी अमले दी कमियां नू असी उजागर करांगे ताकि समय रहंदे ही असी मिलजुल के कोरोना दी तीजी लहर तो बचन ले तैयारी कर सकीए। असी उम्मीद करते हैं कि साडे सूझवान दर्शक भी इस दे विच साडा पूरा साथ देणगे। जिवें कोरोना दी दूजी लहर ते असी फतेह हासिल कीती सी ठीक उसे तरीके नाल मिलजुल के कोरोना दी तीजी लहर ते भी फतेह हासिल कर सकीए। इसे दे तहत अज असी लुधियाना दे बच्चा दे मशहूर डॉक्टर नाल गलबात कीती ते उन्हां तो जानन दी कोशिश कीती कि आखिरकार कोरोना दे इस दौर दे विच बच्चा नू कोरोना तो किवें बचाया जा सकदा है। फर्स्ट वेव आई सी ते उस एल्डरलीज एंड पर्सन विद कोमोबिटीज अफेक्टेड हुई सी बेसिकली। सैकेंड वेव आई ते उस यंग पॉपुलेशन मीनस 20 to 45 साल दे विच अफेक्टेड हुई सी। हुण थर्ड वेव एक्सपेक्टेड है जिहड़ी कि अक्टूबर नवंबर दिसंबर च जो जो जिहड़े एपिडेमियोलॉजिस्ट हुंदे आ उहनां दा इह हैगा कि उदों आउण दे चांसिस हैगे आ। जिहड़ा मीडिया दे विच हाईलाइट हो रिहा कि थर्ड वेव चिल्ड्रन विल बी मोर अफेक्टेड उसदा कोई साइंटिफिक रीज़न नहीं है। तो हूँ थर्ड वेव दे विच एक रीज़न जिहड़ा हैगा कि वह यह रीज़न हैगा कि क्योंकि एल्डरली दी वैक्सीनेशन हो गई है 18 to 45 साल दी वैक्सीनेशन हो गई है हूँ बच्चे हले अनइम्यून है फॉर द वैक्सीनेशन। साइंटिफिक रीज़न नहीं है पर एक रीज़न यह हो सकता है कि वह क्योंकि अनइम्यून है उन्होंने चांसिज है कि कोरोना थोड़ा जहा ज़्यादा इंसीडेंस हो सकेगा। दैट वॉज द इंसीडेंस वॉज द सेम इस मतलब जो बच्चे भी अफेक्टिड हुए हैं प्लस व्डे इंसीडेंस वॉज सेम। तो हूँ थर्ड वेव दे विच आई थिंक सो कि इट विल बी द सेम। तो इस करके बेसिकली दिस इज़ मिसकनसैप्शन कि थर्ड वेव इज ओनली फॉर द किड्स दिस इज टोटली मिसकनसैप्शन साइंटिफिक बेसिस नहीं है। बच्चों ते कोविड का कितना कु जड़ा असर देखने को मिला इस बार थोड़ा जहा पेशेंट का एक्सेप्टेंस वाज मोर टुवर्ड्स द टेस्टिंग बच्चों की पिछली वेव च तो बिल्कुल ही नहीं सी है। तो 1 month की एज से उसका पॉजिटिव आया सी पर दैट वॉज टोटली एसिमटोमैटिक असी जस्ट कॉन्टैक्ट ट्रेसिंग वास्ते किया सी दैट केम टू बी पॉजिटिव। बच्चों से एक होर गल जी आई सिमटम्स एज कंपेयर टू अडल्ट ज़्यादा होंगे है बच्चे ट्रीटमेंट कोई स्पेसिफिक नहीं होंगी इट इज़ ओनली सिमटोमैटिक जो फीवर है तो पैरासिटामोल दे दो खांसी है तो एंटीटसिव वगैरह दे दो। तो जो उन्हें लगता है कि इसको ज़्यादा हो गया या हाथ पैर नीले पैने शुरू हो गए हैं फिर तो इमीजिएटली मतलब हॉस्पिटल उन्होंने लेके जाना चाहिए। पिछली वेव से जो एक्सपीरियंस है कि जिन्हें बच्चों या अडल्ट फ्लू वैक्सीनेशन हुई हुई सी उन्होंने सवियर कोविड नहीं होया इस करके फ्लू वैक्सीनेशन तो नीमोकोकल वैक्सीनेशन क्योंकि कोरोना का वन ऑफ द सवियर सिमटम इज़ निमोनिया तो नीमोकोकल निमोनिया इज़ द मोस्ट कॉमन अंडर 5 चिल्ड्रन। इस करके दो वैक्सीनेशन जिन्हों दी इनकम्प्लीट है वो कंप्लीट करवा लेनी चाहिए। सत श्री अकाल तुसी वेख रहे हो द सिटी हेडलाइंस ते मैं कल्पना तुहाडा सारिआं दा स्वागत करदी हां। पिछले एक साल तो भी वधदा समा हो गया है कोरोना दे कहर करके हर एक एज ग्रुप बराबर प्रभावित होया है। कोविड दी पहली लहर दी गल करिए तां बजुर्गां ते काफ़ी असर देखण नूं मिलिया दूजी लहर दी गल करिए ते यूथ ते जिहड़ा है कोरोना काफ़ी हावी हुंदा नज़र आया ते हुण तीजी लहर नूं लै के पहलां ही चर्चा शुरू हो चुकी है कि हुण शायद तीजी वेव दे विच कोरोना जिहड़ा है बच्चों ते हावी हो सकता है। इस नूं लै के हुण लोकां दे विच जिहड़ा है पैनिक भी क्रिएट हुंदा नज़र आ रहा है लोकां दी प्रशासन दी सरकार दी जिहड़ी है चिंता भी वधदी जा रही है। बिल्कुल पर जब असी गल करते हाँ कोरोना दे केसिस दी कोविड दे जिहड़े कहर दी ते इस दौरान हर किसी की जिहड़ी है चिंता इत्थे भी वध जांदी है कि जे अपने घर दे विच अपना ध्यान रखन अपने बजुर्गों का ध्यान रखन ते अपने बच्चों का किवें ध्यान रखन। बिल्कुल अज असी इन्हां ही सवालों के जवाब लैण लई पहुंचे हाँ
साडे नाल मौजूद ने चाइल्ड स्पैशलिस्ट डॉक्टर राजीव वर्मा, बिल्कुल बच्चों के माहर ने, तो असी उन्हां नाल गलबात करांगे ते जो पेरेंट्स के मन दे विच तमाम सवाल जवाब ने, जो चाहते ने कि वह किवें बच्चों की जिहड़ी है केयर करन, किवें करोना के इस कहर दे विच अपने बच्चों का जिहड़ा खास ध्यान रखन, तो असी उन्हां ही सवालों नूं लैके गलबात करांगे। तो बिल्कुल साडे नाल मौजूद ने डॉक्टर राजीव वर्मा। सर, किस तरीके नाल वेखदे आ बिल्कुल जो बच्चों की जिहड़ी है खास ध्यान रखने की लोड़ है कोविड के इस कहर दे विच? पहली वेव दे विच गल हो रही सी बुजुर्गों पर काफ़ी असर देखने मिले, दूजी वेव दे विच नौजवानों पर, तो हुण थर्ड वेव नूं लैके चर्चा हो रही है कि बच्चों पर असर देखने मिल सकता है, तो बच्चों नूं लैके किस तरीके नाल लगता है कि तीजी वेव दे विच कितना कु जिहड़ा असर पै सकता है, या जो भी चर्चा हो रही है तुहानूं इस सब बारे तुहाडा की कहना है? देखो, ऐसा कि जो फर्स्ट वेव आई सी तो उस एल्डरलीज एंड परसन विद कोमोबिटीज अफेक्टिड हुए सी, बेसिकली उन्हों का की सी कारण, चलो उन्होंने इम्यूनिटी लो होंगी है, ठीक है, वो फर्स्ट वेव चली गई। फिर सैकेंड वेव आई तो उस यंग पॉपुलेशन मीनस 20 to 45 साल के बीच अफेक्टिड हुई सी, प्लस एक होर गल उस हुई सी कि परसन विद विदाउट एनी कोमोबिटी वो भी अफेक्टिड हो गए सी, एंड सैकेंड वेव इज़ नाउ रिसीडिंग। हुन थर्ड वेव एक्सपैक्टिड है जी कि अक्टूबर नवंबर दिसंबर से जो जो एपिडेमियोलॉजिस्ट होंगे उन्होंने यह है कि उदो आने चांसिस है। जिहड़ा मीडिया के हाईलाइट हो रहा है कि थर्ड वेव चिल्ड्रन विल बी मोर अफेक्टिड, उसका कोई साइंटिफिक रीज़न नहीं है। जो प्रैक्टिकल रीज़न है कि फर्स्ट वेव के एल्डरली अफेक्टिड होए, वो सैकेंड वेव क्यों स्पेयर हो गए, क्योंकि उन्होंने वैक्सीनेशन हो गई सी, सब तो पहले उन्होंने वैक्सीनेशन हुई। हूँ जो सरकार ने 18 to 45 साल के भी ओपन करती है, हूँ वह भी वैक्सीनेटिड हो रहे हैं, तो हूँ थर्ड वेव के एक रीज़न जिहड़ा है कि वो यह रीज़न है कि क्योंकि एल्डरली की वैक्सीनेशन हो गई है, 18 to 45 साल की वैक्सीनेशन हो गई है, हूँ बच्चे हले अनइम्यून है फॉर द वैक्सीनेशन, उन्होंने हले वैक्सीनेशन नहीं हुई, इस करके साइंटिफिक रीज़न नहीं है। पर एक रीज़न है हो सकता है कि वह क्योंकि अनइम्यून है, उन्होंने चांसिस है कि करोना थोड़ा जहा ज़्यादा इंसीडेंस हो सकेगा। सैकेंड वेव से जो असी देखा गया, जो वेरियस सीरो सर्वलेंस हुई, उस जो एंटीबॉडीज देखा गया, उस जो 20 ईयर्स है, 0 to 20 ईयर्स एंड 20 to 45 ईयर्स, दैट वॉज द इंसीडेंस वॉज द सेम। इसका मतलब जो बच्चे भी अफेक्टिड हुए हैं प्लस व्डे, इंसीडेंस वॉज सेम। सपोज 20% हो सी तो 22% जे 20 to 45 साल के होए से, तो हूँ थर्ड वेव के आई थिंक सो कि इट विल बी द सेम। यह है कि बच्चों से एक होर गल है कि डिजीज सवीयर नहीं होंगी, जिस तरह व्डिया 10 to 15% लोगों होस्पिटलाइजेशन मीनस चाहे लैवल 3 नहीं लैवल 2 केयर की जरूरत पै जाती है, बच्चों से उही गल सिर्फ 1 to 2% पैंती है जहाँ होस्पिटलाइजेशन की जरूरत पैंती है, क्योंकि डिजीज इज़ वेरी सवीयर बच्चों से। तो इस करके बेसिकली दिस इज़ मिसकनसैप्शन कि थर्ड वेव इज़ ओनली फॉर द किड्स, दिस इज़ टोटली मिसकनसैप्शन, साइंटिफिक बेसिस नहीं है। चलो, इस चीज़ नूं लैके तो बिल्कुल काफ़ी पैनिक क्रिएट हो रहा है लोगों के, कितने ना कितने लोग या तो प्रैक्टिकली सोच रहे थे या इस चीज़ में लैके गलबात हो रही होनी है कि फर्स्ट वेव के लोग एज ग्रुप जो अफेक्ट होया, सैकेंड वेव के इस करके लोग एज ए वाला एज ग्रुप अफेक्ट होया, तो थर्ड वेव के हो सकता है इन्हों की बारी हो। बिल्कुल सर, वो तो तुम क्लीयर कर चुके हो। तो सर, पर कोरोना के हुण तक के दौर के पहली लहर दूजी लहर के केसिस सामने आए हैं बच्चों को लैके, बच्चों पर कोविड का कितना कुछ जो असर देखने को मिले, किन्ने केसिस सामने आए, तो उसके बारे थोड़ी जी जरूर जानकारी दो। देखो, ऐसा है कि फर्स्ट वेव जी चली सी पिछले साल, उस मेरे को सपोज 20 पेशेंट वाज डॉक्यूमेंटेड पॉजिटिव, सपोज मैं एडवाइस किया 200 एडवाइस किया, 20 वाज ओनली केम आउट टू बी पॉजिटिव। इस वेव के जे मैं सपोज 200 एडवाइस किया तो इट इज़ अराउंड 75 to 100 केसिस जिन्होंने सस्पिशन करते से पॉजिटिव आ जाते थे, मतलब 50% वाज कमिंग आउट टू बी पॉजिटिव जिन्होंने असी सस्पैक्ट करते से। पर यह है कि इस बार थोड़ा जहा पेशेंट का एक्सेप्टेंस वाज मोर टुवार्ड्स द टेस्टिंग बच्चों की, पिछली वेव से तो बिल्कुल ही नहीं है, दे आर वेरी रिलक्टेंट टू गो फॉर टेस्टिंग फॉर द चिल्ड्रन, पर इस वेव से 50% एग्री हो जाते कि असं टेस्ट करवा लें। तो सपोज सेम बेसिकली यही हुआ है कि 50% तक जिन्होंने असं एडवाइस करते दे केम आउट टू बी पॉजिटिव। सर, जिन्होंने एडवाइस किया जिन्हों की रिपोर्ट जी पॉजिटिव भी सामने आई, वो कि एज ग्रुप से कुछ आइडिया हो कि मतलब उन्होंने एज कि वो बच्चों की? मेरे को जिहड़ा सब तो छोटा बच्चा दैट वॉज वन मंथ, उसी मदर वॉज पॉजिटिव आ, ठीक शी केम पॉजिटिव आफ्टर डिलीवरी, तो 1 month की एज से उसका पॉजिटिव आया से, पर दैट वॉज टोटली एसिमटोमैटिक, असी जस्ट कॉन्टैक्ट ट्रेसिंग वास्ते किया से, दैट केम टू बी पॉजिटिव। तो मिनीम एज बाकी एल्डरली का कोई एज होंगी नहीं, वो तो एडोलेसेंट भी आते साढ़े को, मिनीम एज मेरे को जी आई वो 1 month से।
ਸਰ ਬੱਚਿਆਂ ਦੇ ਵਿੱਚ ਕਿਹੋ ਜਿਹੇ ਸਿੰਪਟਮਸ ਦੇਖਣ ਨੂੰ ਮਿਲ ਰਹੇ ਕਿਉਂਕਿ ਬਿਲਕੁਲ ਅਸੀਂ ਕੋਵਿਡ ਦੇ ਸਿੰਪਟਮਸ ਜਿਹੜੇ ਹੈ ਬਾਰ ਬਾਰ ਸੁਣਦੇ ਆਏ ਹਾਂ ਅਡਲਟਸ ਨੂੰ ਲੈ ਕੇ ਉਸ ਤੋਂ ਇਲਾਵਾ ਓਲਡ ਏਜ ਨੂੰ ਲੈ ਕੇ ਅਤੇ ਬੱਚਿਆਂ ਦੇ ਵਿੱਚ ਕਿਹੋ ਜਿਹੇ ਸਿੰਪਟਮਸ ਦੇਖਣ ਨੂੰ ਮਿਲੇ ਕੁਝ ਅਲੱਗ ਵੀ ਸਿੰਪਟਮਸ ਆਏ ਨੇ ਕਿ ਸੇਮ ਉਹੋ ਜਿਹੇ ਸਿੰਪਟਮਸ ਦੇਖਣ ਨੂੰ ਮਿਲਦੇ ਨੇ ਦੇਖੋ ਮੋਰ ਆਫ ਲੈਸ ਸਿੰਪਟਮਸ ਆਰ ਸੇਮ ਜਿਸ ਤਰ੍ਹਾਂ ਫੀਵਰ ਹੈ ਕਫ ਹੈ ਸੋਰ ਥਰੋਟ ਬੱਚਿਆਂ 'ਚ ਇੱਕ ਬ੍ਰੈਥਲੈਸਨੈਸ ਹੁੰਦੀ ਹੈ ਜਿਹੜਾ ਕਿ ਇਨਕਰੀਜ਼ ਇਨ ਰੈਸਪੀਰੇਟਰੀ ਰੇਟ ਹੋ ਜਾਂਦਾ ਹੈ ਜਾਂ ਇੱਕ ਜਿਹੜੀ ਨਵੀਂ ਚੀਜ਼ ਜਿਹੜੀ ਕਿ ਆਮ ਵੱਡਿਆਂ ਕੋਲੋਂ ਜਿਹੜੀ ਕਿ ਲੋਸ ਆਫ ਐਪੀਟਾਈਟ ਮਤਲਬ ਕਿ ਉਹ ਖਾਂਦੇ ਪੀਂਦੇ ਨਹੀਂ ਹੈ ਬੱਚੇ ਜਾਂ ਇਰੀਟੇਬਲ ਬਿਹੇਵੀਅਰ ਹੋ ਜਾਂਦਾ ਕਿਉਂਕਿ ਉਹ ਖਾਣ ਭੁੱਖੇ ਹੁੰਦੇ ਆ ਇਰੀਟੇਬਲ ਬਿਹੇਵੀਅਰ ਇਰੀਟੇਬਲ ਬਿਹੇਵੀਅਰ ਐਂਡ ਲੋਸ ਆਫ ਐਪੀਟਾਈਟ ਇਹ ਥੋੜ੍ਹਾ ਜਿਹਾ ਇੱਕ ਸਾਈਨ ਹੋਣਾ ਚਾਹੀਦਾ ਜਿਹੜੇ ਪੇਰੈਂਟਸ ਨੂੰ ਥੋੜ੍ਹਾ ਜਿਹਾ ਓਬਜ਼ਰਵ ਕਰਨਾ ਚਾਹੀਦਾ ਕਿ ਬੱਚਾ ਮੇਰਾ ਉਹ ਨੋਰਮਲ ਨਹੀਂ ਹੈ ਚਾਹੇ ਫੀਵਰ ਨਹੀਂ ਵੀ ਹੋਇਆ ਪਰ ਉਹ ਸੁਸਤ ਹੈ ਬੜਾ ਮਦਰ ਇਜ਼ ਅ ਬੈਸਟ ਗਾਈਡ ਟੂ ਜੱਜ ਦਾ ਬੱਚਿਆਂ ਦਾ ਕਿ ਉਸਦਾ ਨੋਰਮਲ ਰੂਟੀਨ ਕੀ ਹੈ ਉਹ ਉੱਥੋਂ ਜੱਜਮੈਂਟ ਹੋ ਸਕਦੀ ਹੈ ਬਾਕੀ ਤਾਂ ਸੇਮ ਹੀ ਹੈ ਫੀਵਰ ਪਰ ਬੱਚਿਆਂ 'ਚ ਇੱਕ ਹੋਰ ਗੱਲ ਜੀ ਆਈ ਸਿੰਪਟਮਸ ਐਜ਼ ਕੰਪੇਅਰ ਟੂ ਅਡਲਟ ਜ਼ਿਆਦਾ ਹੁੰਦੇ ਆ ਜੀ ਆਈ ਸਿੰਪਟਮ ਮੀਨਸ ਲੂਜ਼ ਮੋਸ਼ਨ ਡਾਇਰੀਆ ਪੇਨ ਐਬਡੋਮਨ ਇਹ ਬੱਚਿਆਂ 'ਚ ਜ਼ਿਆਦਾ ਦੇਖਿਆ ਗਿਆ ਅਤੇ ਸਰ ਇਸ ਦੇ ਨਾਲ ਜਿਵੇਂ ਹਾਲੇ ਤੁਸੀਂ ਸਿੰਪਟਮਸ ਵੀ ਦੱਸਦੇ ਜੇ ਅਗਰ ਪੇਰੈਂਟਸ ਦੇ ਵਿੱਚ ਪੇਰੈਂਟਸ ਜਿਹੜੇ ਨੇ ਓਬਜ਼ਰਵ ਕਰਦੇ ਨੇ ਇਹੋ ਜਿਹੇ ਸਿੰਪਟਮਸ ਫਿਰ ਉਦੋਂ ਪੇਰੈਂਟਸ ਨੂੰ ਕਰਨਾ ਕੀ ਚਾਹੀਦਾ ਕਿ ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਸਿੰਪਟਮ ਦਿਖਣੇ ਸ਼ੁਰੂ ਹੋ ਗਏ ਅਚਾਨਕ ਤੋਂ ਪੈਨਿਕ ਵੀ ਕਈ ਵਾਰੀ ਕ੍ਰੀਏਟ ਹੋ ਜਾਂਦਾ ਅਤੇ ਪਰ ਕੀ ਸਟੈਪ ਕਿਨੇ ਕੀ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਤਾਂ ਉਸ ਤਰੀਕੇ ਨਾਲ ਜਿਹੜਾ ਉਹ ਪ੍ਰੀਵੈਂਸ਼ਨ ਵੀ ਲੈ ਸਕਣ ਅਤੇ ਆਪਣੇ ਬੱਚਿਆਂ ਦਾ ਬਚਾਅ ਵੀ ਕਰ ਸਕਣ ਦੇਖੋ ਸਭ ਤੋਂ ਫਸਟ ਥਿੰਗ ਹੈ ਕਿ ਪੈਨਿਕ ਨਹੀਂ ਹੋਣਾ ਚਾਹੀਦਾ ਠੀਕ ਹੈ ਬੱਚਿਆਂ ਨੂੰ ਜਿਸ ਤਰ੍ਹਾਂ ਕੰਟੈਕਟ ਟ੍ਰੇਸਿੰਗ 'ਚ ਦੇਖਿਆ ਗਿਆ ਘਰ 'ਚ ਕਿਸੇ ਪੇਰੈਂਟ ਨੂੰ ਹੋਇਆ ਉਹਨਾਂ ਨੇ ਕਰਾਇਆ ਉਹ ਵੀ ਪੋਜ਼ਿਟਿਵ ਆ ਗਿਆ ਜਾਂ ਮਾਈਲਡ ਸਿੰਪਟਮ ਹੈਗਾ ਖਾਂਸੀ ਜ਼ੁਕਾਮ ਹੋਇਆ ਦੋ ਤਿੰਨ ਦਿਨ ਹੋ ਗਏ ਅਤੇ ਅੱਜ ਕੱਲ੍ਹ ਗਵਰਨਮੈਂਟ ਆਫ ਇੰਡੀਆ ਨੇ ਟੈਲੀਕੰਸਲਟੇਸ਼ਨ ਨੂੰ ਲੀਗਲਾਈਜ਼ ਕਰਤਾ ਅਤੇ ਦੇ ਸ਼ੁੱਡ ਆਪਟ ਫੋਰ ਦਾ ਟੈਲੀਕੰਸਲਟੇਸ਼ਨ ਅਗਰ ਬੱਚਾ ਮਾਈਲਡ ਹੀ ਹੈ ਸਿੰਪਲ ਖਾਂਸੀ ਜ਼ੁਕਾਮ ਹੈਗਾ ਫੀਵਰ ਇੱਕ ਦੋ ਦਿਨ ਹੋਇਆ ਤਾਂ ਮਾਈਲਡ ਟੈਲੀਕੰਸਲਟੇਸ਼ਨ ਨਾਲ ਹੀ ਉਹਨਾਂ ਨੂੰ ਹੈਂਡਲ ਕਰਨਾ ਚਾਹੀਦਾ ਕਿਉਂਕਿ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਅਤੇ ਸੈਕੰਡਲੀ ਜੇ ਬੱਚਿਆਂ ਟ੍ਰੀਟਮੈਂਟ ਕੋਈ ਸਪੈਸੀਫਿਕ ਨਹੀਂ ਹੁੰਦੀ ਇਟ ਇਜ਼ ਓਨਲੀ ਸਿਮਟੋਮੈਟਿਕ ਜੇ ਫੀਵਰ ਹੈ ਤਾਂ ਪੈਰਾਸਟਾਮੋਲ ਦੇ ਦਿਉ ਖਾਂਸੀ ਹੈ ਤਾਂ ਐਂਟੀਟਸੀ ਵਗੈਰਾ ਦੇ ਦਿਉ ਥੋੜ੍ਹਾ ਜਿਹਾ ਹਲਦੀ ਤੁਸੀਂ ਦੇਸੀ ਵੀ ਕਰ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਸ਼ਹਿਦ ਵਗੈਰਾ ਲੈ ਲਿਆ ਖਾਂਸੀ ਵਾਸਤੇ ਮੈਂ ਕਹਿ ਰਿਹਾ ਅਤੇ ਹਾਈਡਰੇਸ਼ਨ ਮੇਨ ਹੈ ਹਾਈਡਰੇਸ਼ਨ ਅੱਛੀ ਹੋਣੀ ਚਾਹੀਦੀ ਹੈ ਆਈਸੋਲੇਟ ਉਹਨੂੰ ਕਰ ਦਿਉ ਆਈਸੋਲੇਸ਼ਨ ਜਿਹੜਾ ਬੱਚਾ ਇਕੱਲਾ ਨਹੀਂ ਹੋ ਸਕਦਾ ਵਨ ਆਫ ਪੇਰੈਂਟ ਹੈਜ਼ ਟੂ ਬੀ ਅਲੋਂਗ ਵਿਦ ਦਾ ਚਿਲਡਰਨ ਉਹਨੂੰ ਵੀ ਆਈਸੋਲੇਟ ਹੋਣਾ ਪਏਗਾ ਨਾਲ ਅਤੇ ਇਸ ਵਿੱਚ ਇਹ ਹੈ ਕਿ ਅਗਰ ਫੀਵਰ ਮੋਰ ਦੈਨ 3 ਡੇਜ਼ ਲਗਾਤਾਰ ਰਹਿੰਦਾ ਜਾਂ ਇਟ ਇਜ਼ ਹਾਈ ਗ੍ਰੇਡ ਫੀਵਰ ਵਿਦ ਰਾਈਗਰਸ ਐਂਡ ਚਿਲਜ਼ ਜਾਂ ਬ੍ਰੈਥਲੈਸਨੈਸ ਹੋ ਜਾਂਦੀ ਹੈ ਜਾਂ ਜਿਹੜਾ ਰੈਸਪੀ ਰੇਟ ਅਕੋਰਡਿੰਗ ਟੂ ਏਜ ਜਿਸ ਤਰ੍ਹਾਂ 2 ਮਹੀਨੇ ਬੱਚੇ ਦਾ 60 ਤੱਕ ਨੋਰਮਲ ਹੁੰਦਾ 1 ਈਅਰ ਤੱਕ 50 ਤੱਕ ਨੋਰਮਲ ਹੁੰਦਾ ਦੈਟ ਇਜ਼ ਡਿਫਰੈਂਟ ਫਰੋਮ ਦਾ ਅਡਲਟ ਜੇ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਉਹ ਵੀ ਅੰਡਰ ਦੀ ਗਾਈਡੈਂਸ ਆਫ ਦਾ ਚਾਈਲਡ ਸਪੈਸ਼ਲਿਸਟ ਜੋ ਟੈਲੀਕੰਸਲਟ ਉਹਨਾਂ ਨੇ ਕੀਤਾ ਹੋਇਆ ਅਤੇ ਜੇ ਉਹਨਾਂ ਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਹੋ ਗਿਆ ਜਾਂ ਹੱਥ ਪੈਰ ਨੀਲੇ ਪੈਣੇ ਸ਼ੁਰੂ ਹੋ ਗਏ ਹੈ ਫਿਰ ਤਾਂ ਇਮੀਡੀਏਟਲੀ ਹੋਸਪਿਟਲ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਸਰ ਬਿਲਕੁਲ ਪਿਛਲੇ 1 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਅਸੀਂ ਬਾਰ ਬਾਰ ਕੋਵਿਡ-19 ਦੀ ਸੇਫਟੀ ਪ੍ਰੋਟੋਕਾਲਸ ਦੀ ਗੱਲ ਕਰਦੇ ਆਏ ਹਾਂ ਹਰ ਕਿਸੇ ਨੂੰ ਪਤਾ ਵੀ ਆਪਣਾ ਬਚਾਅ ਵੀ ਕਿਵੇਂ ਕਰਨਾ ਅਤੇ ਸਰ ਜਦ ਬੱਚਿਆਂ ਨੂੰ ਲੈ ਕੇ ਗੱਲ ਹੁੰਦੀ ਹੈ ਫਿਲਹਾਲ ਤਾਂ ਜਿਹੜੇ ਬੱਚੇ ਘਰਾਂ ਦੇ ਵਿੱਚ ਹੀ ਬੰਦ ਨੇ ਜੇ ਅਗਰ ਛੋਟੇ ਬੱਚਿਆਂ ਦੀ ਗੱਲ ਕਰੀਏ ਸਕੂਲ ਕਾਲਜ ਜਿਹੜੇ ਸਕੂਲਸ ਨੇ ਉਹ ਵੀ ਬੰਦ ਨੇ ਅਤੇ ਬਿਲਕੁਲ ਹੀ ਛੋਟੇ ਬੱਚਿਆਂ ਦੀ ਗੱਲ ਕਰੀਏ ਉਹ ਤਾਂ ਸਕੂਲ ਜਾ ਵੀ ਨਹੀਂ ਰਹੇ ਘਰਾਂ ਦੇ ਵਿੱਚ ਹੀ ਨੇ ਅਤੇ ਸਰ ਇਸ ਦੌਰਾਨ ਬੱਚਿਆਂ ਦਾ ਕਿਵੇਂ ਧਿਆਨ ਰੱਖੀਏ ਉਹਨਾਂ ਨੂੰ ਜਿਹੜਾ ਕਰੋਨਾ ਸੰਕਰਮਿਤ ਹੋਣ ਤੋਂ ਕਿਵੇਂ ਜਿਹੜਾ ਬਚਾਇਆ ਜਾ ਸਕਦਾ ਹੈ ਦੇਖੋ ਇਸ ਸਭ ਤੋਂ ਪਹਿਲੇ ਇੰਪੋਰਟੈਂਟ ਚੀਜ਼ ਹੈ ਕਿ ਜੋ ਅਡਲਟ ਘਰੋਂ ਬਾਹਰ ਜਾਂਦੇ ਹੈ ਦੇ ਸ਼ੁੱਡ ਅਡੋਪਟ ਕਰੋਨਾ ਐਪਰੋਪ੍ਰੀਏਟ ਬਿਹੇਵੀਅਰ ਉਸਦੇ ਵਿੱਚ ਆਉਂਦਾ ਹੈ ਕਿ ਫਿਜ਼ੀਕਲ ਡਿਸਟੈਂਸ ਮਾਸਕ ਪਲੱਸ ਹੈਂਡ ਸੈਨੀਟਾਈਜੇਸ਼ਨ ਉਹਨਾਂ ਨੂੰ ਓਬਜ਼ਰਵ ਕਰਨਾ ਬਹੁਤ ਜ਼ਰੂਰੀ ਹੈ ਆਪਣੀ ਫੈਮਿਲੀ ਵਾਸਤੇ ਬੇਸਿਕਲੀ ਸੈਕੰਡਲੀ ਬੱਚਿਆਂ ਦੇ ਵਿੱਚ ਅਸੀਂ ਡਾਇਟ ਇੰਪਰੂਵ ਕਰ ਸਕਦੇ ਹਾਂ ਕਿਉਂਕਿ ਮਾਈਕਰੋਨਿਊਟ੍ਰੀਐਂਟ ਮੈਕਰੋਨਿਊਟ੍ਰੀਐਂਟ ਡੈਫੀਸ਼ੈਂਸੀ ਹੋਵੇ ਤਾਂ ਬੋਡੀ 'ਚ ਇਮਿਊਨਿਟੀ ਲੋਅ ਹੋ ਜਾਂਦੀ ਹੈ ਵਿਟਾਮਿਨ ਡੀ ਦਾ ਰੋਲ ਵੀ ਇਸ 'ਚ ਕਾਫੀ ਹੈਗਾ ਇਹ ਦੇਖਿਆ ਗਿਆ ਕਿ ਜਿਨ੍ਹਾਂ 'ਚ ਵਿਟਾਮਿਨ ਡੀ ਦੀ ਕੁਆਂਟੀ ਸਫੀਸ਼ੈਂਟ ਹੁੰਦੀ ਹੈ ਉਹਨਾਂ ਨੂੰ ਸਵੀਅਰ ਡਿਜ਼ੀਜ਼ ਨਹੀਂ ਹੁੰਦੀ ਪਲੱਸ ਉਹਨਾਂ ਦੇ ਵਿੱਚ ਵਾਇਰਲ ਰੈਪਲੀਕੇਸ਼ਨ ਰੇਟ ਵੀ ਘੱਟ ਹੁੰਦਾ ਮਤਲਬ ਕਿ ਉਹ ਸੁਪਰ ਸਪਰੈਡਰ ਨਹੀਂ ਬਣਦੇ ਬੱਚੇ ਜਿਹਨਾਂ ਦਾ ਵਿਟਾਮਿਨ ਡੀ ਹੁੰਦਾ ਪਰ ਇਸ 'ਚ ਇੱਕ ਹੋਰ ਕੋਸ਼ਿਸ਼ ਦੀ ਗੱਲ ਹੈ ਵਿਟਾਮਿਨ ਡੀ ਓਵਰ ਟੋਕਸੀਸਿਟੀ ਇਜ਼ ਵੈਰੀ ਕੋਮਨ ਕਿਉਂਕਿ ਪਹਿਲੇ ਇੱਕ ਡਾਕਟਰ ਕੋਲ ਗਿਆ ਉਹਨੇ ਇੱਕ ਸੈਸ਼ੇ ਦੇ ਦਿੱਤੇ ਵਿਟਾਮਿਨ ਡੀ ਦਾ ਨਾ ਇੱਕ ਬਲਕ ਸੈਸ਼ੇ ਆਉਂਦੇ ਆ ਜਿਹੜਾ ਕਿ ਨੋਰਮਲੀ ਅਸੀਂ ਮਹੀਨੇ ਬਾਅਦ ਦੇਈਦੇ ਆ ਪਰ ਇਸ ਦੇ ਵਿੱਚ ਉਹ ਰਿਕਮੈਂਡਿਡ ਹੋ ਜਾਂਦੇ ਆ ਕਿ ਤੁਸੀਂ ਚਲੋ ਵੀਕਲੀ ਦੇ ਦਿਉ 3-4 ਹਫ਼ਤੇ ਵਾਸਤੇ ਦੇ ਦਿਉ ਵੀਕਲੀ ਔਰ ਉਸ ਵਿੱਚ ਇੱਕ ਨੈਨੋ ਸ਼ੋਟਸ ਵੀ ਆਉਂਦੇ ਆ ਮੈਂ ਬੋਟਲਸ ਵੀ ਆਉਂਦੀਆਂ ਪਹਿਲੇ ਪੇਰੈਂਟਸ ਇੱਕ ਡਾਕਟਰ ਕੋਲ ਗਏ ਉਹਨੇ ਸੈਸ਼ੇ ਦੇ ਦਿੱਤੇ ਅਤੇ ਦੂਸਰੇ ਡਾਕਟਰ ਨੇ ਨੈਨੋ ਸ਼ੋਟਸ ਦੇ ਦਿੱਤੇ ਅਤੇ ਪੇਰੈਂਟਸ ਨੂੰ ਪਤਾ ਨਹੀਂ ਸੀ ਕਿ ਵਿਟਾਮਿਨ ਡੀ ਹੋਈ ਹੈ ਕਿਉਂਕਿ ਉਹਨਾਂ ਹਿਸਾਬ ਨਾਲ ਉਹ ਪੈਕਟ ਹੈਗੇ ਸੀ ਹੈ ਬੋਟਲ ਹੈਗੀ ਹੈ ਅਤੇ ਉਹ ਉਸ ਓਵਰਡੋਜ਼ ਹੋਣ ਦਾ ਵਿਟਾਮਿਨ ਡੀ ਦਾ ਥੋੜ੍ਹਾ ਇੱਕ ਸਾਈਡ ਇਫੈਕਟ ਰੱਖਣਾ ਪੈਂਦਾ ਇੱਕ ਵਿਟਾਮਿਨ ਏ ਹੁੰਦਾ ਉਹ ਵੀ ਇੰਟੈਸਟਾਈਨਲ ਇਮਿਊਨਿਟੀ ਵਾਸਤੇ ਹੁੰਦਾ ਵਿਟਾਮਿਨ ਏ ਦੀ ਚਲੋ 6 ਮੰਥਲੀ ਇੱਕ ਡੋਜ਼ ਹੁੰਦੀ ਹੈ ਉਹ ਦਿੱਤਾ ਜਾ ਸਕਦਾ ਪਰ ਇੱਕ ਹੋਰ ਇੰਪੋਰਟੈਂਟ ਚੀਜ਼ ਜਿਹੜੀ ਦੇਖੀ ਗਈ ਹੈ ਕਿ 2 ਵੈਕਸੀਨੇਸ਼ਨ ਹੈਗੀਆਂ
ਅਤੇ ਇਹ ਹਰ ਪੇਰੈਂਟਸ ਨੂੰ ਅਗਰ ਉਹਨਾਂ ਦੀ ਮਿਸਡ ਹੈਗੀ ਹੈ ਬੱਚੇ ਦੀ ਤਾਂ ਉਹ ਕੰਪਲੀਟ ਕਰਵਾ ਲੈਣੀ ਚਾਹੀਦੀ ਹੈ ਬਿਫੋਰ ਨੈਕਸਟ ਜੋ ਵੀ ਵੇਵ ਹੁਣ ਐਕਸਪੈਕਟਿਡ ਹੈਗੀ ਹੈ ਆਫਟਰ 3-4 months ਉਹ ਲਈ ਵੈਕਸੀਨੇਸ਼ਨ, ਕਿਉਂਕਿ ਪਿਛਲੀ ਵੇਵਸ ਜੋ ਐਕਸਪੀਰੀਅੰਸ ਹੈਗਾ ਕਿ ਜਿਨ੍ਹਾਂ ਬੱਚਿਆਂ ਨੂੰ ਜਾਂ ਅਡਲਟਸ ਨੂੰ ਫਲੂ ਵੈਕਸੀਨੇਸ਼ਨ ਹੋਈ ਹੋਈ ਸੀ ਉਹਨਾਂ ਨੂੰ ਸਵੀਅਰ ਕੋਵਿਡ ਨਹੀਂ ਹੋਇਆ, ਕਿਉਂਕਿ ਫਲੂ ਇਜ਼ ਬੇਸਿਕਲੀ ਜੋ ਕਰੋਨਾ ਇਜ਼ ਵਨ ਆਫ ਦਾ ਫਲੂ ਫੈਮਿਲੀ ਤੋਂ ਬਿਲੋਂਗ ਕਰਦਾ ਅਤੇ ਉਸ ਨਾਲ ਕੋਈ ਨਾ ਕੋਈ ਇਨਡਾਇਰੈਕਟ ਪ੍ਰੋਟੈਕਸ਼ਨ ਇਜ਼ ਦੇਅਰ, ਨੋਟ ਦਾ ਡਾਇਰੈਕਟ ਪ੍ਰੋਟੈਕਸ਼ਨ ਪਰ ਸਮ ਇਨਡਾਇਰੈਕਟ ਪ੍ਰੋਟੈਕਸ਼ਨ ਇਜ਼ ਦੇਅਰ ਵਿਦ ਦਾ ਫਲੂ ਵੈਕਸੀਨੇਸ਼ਨ ਫੋਰ ਦਾ ਕਰੋਨਾ ਡਿਜ਼ੀਜ਼। ਇਸ ਕਰਕੇ ਫਲੂ ਵੈਕਸੀਨੇਸ਼ਨ ਅਤੇ ਨੀਮੋਕੋਕਲ ਵੈਕਸੀਨੇਸ਼ਨ, ਕਿਉਂਕਿ ਕਰੋਨਾ ਦਾ ਵਨ ਆਫ ਦਾ ਸਵੀਅਰ ਸਿਮਟਮ ਇਜ਼ ਨਿਮੋਨੀਆ ਅਤੇ ਨੀਮੋਕੋਕਲ ਨਿਮੋਨੀਆ ਇਜ਼ ਅ ਮੋਸਟ ਕਾਮਨ ਅੰਡਰ 5 ਚਿਲਡਰਨ। ਇਸ ਕਰਕੇ ਇਹ ਦੋ ਵੈਕਸੀਨੇਸ਼ਨ ਜਿਨ੍ਹਾਂ ਦੀਆਂ ਇਨਕੰਪਲੀਟ ਹੈ ਉਹ ਕੰਪਲੀਟ ਕਰਵਾ ਲੈਣੀਆਂ ਚਾਹੀਦੀਆਂ। ਬਿਲਕੁਲ ਸਰ, ਜਿਵੇਂ ਕਿ ਤੁਸੀਂ ਹਲੇ ਜਾਣਕਾਰੀ ਵੀ ਦੇ ਚੁੱਕੇ ਤਾਂ ਜਿਹੜੀ ਵੈਕਸੀਨ ਜਿਹੜੀ ਲਗਵਾ ਸਕਦੇ ਨੇ ਬੱਚਿਆਂ ਨੂੰ ਹਲੇ ਕਿਉਂਕਿ ਹਲੇ ਤਾਂ ਕੋਵਿਡ ਦੀ ਵੈਕਸੀਨ ਉਹਨਾਂ ਨੂੰ ਨਹੀਂ ਲਗਾਈ ਜਾ ਸਕਦੀ, ਅਤੇ ਉਸ ਦੇ ਨਾਲ ਹੀ ਵਿਟਾਮਿਨ ਡੀ ਦਾ ਵੀ ਤੁਸੀਂ ਦੱਸਿਆ ਕਿ ਉਸ ਨੂੰ ਵੀ ਜਿਹੜਾ ਇਨਟੇਕ ਕਰਕੇ ਬੱਚਿਆਂ ਦੀ ਜਿਹੜੀ ਇਮਿਊਨਿਟੀ ਉਹ ਸਟਰੋਂਗ ਰੱਖੀ ਜਾ ਸਕਦੀ। ਸਰ, ਕੋਵਿਡ ਵੈਕਸੀਨ ਹਲੇ ਬੱਚਿਆਂ ਲਈ ਨਹੀਂ ਆਈ ਹੈ, ਹਲੇ ਬੱਚਿਆਂ ਨੂੰ ਜਿਹੜੀ ਨਾ ਹੀ ਲਗਾਈ ਜਾ ਰਹੀ, ਕੋਈ ਔਰ ਜਿਹੜੇ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਨੇ, ਅਤੇ ਸਰ ਅਸੀਂ ਅਕਸਰ ਵੱਡਿਆਂ ਦੀ ਜਦ ਅਸੀਂ ਗੱਲ ਕਰਦੇ ਹਾਂ ਅਡਲਟ ਦੀ, ਆਪਣੇ ਏਜ ਗਰੁੱਪ ਦੀ, ਬਾਕੀ ਜਿਹੜੇ ਨੇ ਓਲਡ ਏਜ, ਅਸੀਂ ਬਾਰ ਬਾਰ ਇੱਕੋ ਹੀ ਗੱਲ ਕਰਦੇ ਕਿ ਕੋਵਿਡ ਦੇ ਟਾਈਮ ਦੇ ਵਿੱਚ ਆਪਣੀ ਇਮਿਊਨਿਟੀ ਸਟਰੋਂਗ ਰੱਖਣ ਦੀ ਗੱਲ ਹੁੰਦੀ ਹੈ ਕਿ ਆਪਣੀ ਇਮਿਊਨਿਟੀ ਸਟਰੋਂਗ ਰੱਖਣੀ ਹੈ, ਅਤੇ ਬੱਚਿਆਂ ਦੀ ਡਾਇਟ ਦੇ ਵਿੱਚ ਕੀ ਕੁਝ ਚੀਜ਼ਾਂ ਜਿਹੜੀਆਂ ਅਸੀਂ ਐਡ ਆਨ ਕਰ ਸਕਦੇ ਜਿਸ ਦੇ ਨਾਲ ਲੱਗੇ ਕਿ ਹੁਣ ਜਿਹੜੀ ਬੱਚਿਆਂ ਦੀ ਇਮਿਊਨਿਟੀ ਜਿਹੜੀ ਹੈ ਕਾਫੀ ਹੱਦ ਤੱਕ ਬੂਸਟ ਹੋਏਗੀ। ਦੇਖੋ, ਇਸ ਵਿੱਚ ਨਾ ਮੈਡੀਸਨ ਦਾ ਰੋਲ ਇੰਨਾ ਨਹੀਂ ਹੈਗਾ ਜਿਸ ਤਰ੍ਹਾਂ ਕਹਿੰਦੇ ਜ਼ਿੰਕ, ਵਿਟਾਮਿਨ ਸੀ ਜਿਸ ਤਰ੍ਹਾਂ ਅਡਲਟ ਖਾਂਦੇ ਰਹਿੰਦੇ ਆ, ਇਸ ਦਾ ਕੋਈ ਪ੍ਰੂਵਨ ਰੋਲ ਹੈ ਵੈਸੇ ਅਡਲਟਸ ਵੀ ਨਹੀਂ ਹੈਗਾ, ਪਰ ਚਲੋ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਇਟ ਕੈਨ ਬੀ ਗਿਵਨ। ਵਿਟਾਮਿਨ ਸੀ ਦਾ ਤਾਂ ਬਿਲਕੁਲ ਨਹੀਂ ਹੈਗਾ, ਜ਼ਿੰਕ ਦਾ ਫਿਰ ਵੀ ਸਾਈਡ ਇਫੈਕਟ ਇਜ਼ ਦੇਅਰ ਸਮਥਿੰਗ। ਬੱਚਿਆਂ 'ਚ ਡਾਇਟ ਹੀ ਹੈ ਜਿਹੜਾ, ਮਤਲਬ ਕਿ ਜੋ ਡਾਇਟ RDA ਜੋ ਹੁੰਦਾ ਬੇਸਿਕਲੀ ਜੋ ਮਿਨੀਮਮ ਰਿਕਮੈਂਡਡ ਅਲਾਊਂਸ ਹੁੰਦੇ ਆ, ਉਹ ਅਗਰ ਉਹਨਾਂ ਦੀ ਡਾਇਟ ਦੇ ਵਿੱਚ ਪੂਰੇ ਹੈਗੇ ਆ, ਬੱਚਾ ਨੂੰ ਐਕਟੀਵਿਟੀ ਉਸਦੀ ਠੀਕ ਹੈ, ਥੋੜ੍ਹਾ ਥੋੜ੍ਹਾ ਖੇਲਣ ਦਾ ਟਾਈਮ ਉਹਨੂੰ ਮਿਲ ਜਾਂਦਾ, ਪਲੱਸ ਪੇਰੈਂਟਸ ਦੀ ਅਟੈਚਮੈਂਟ ਮੀਨਸ ਸੋਸ਼ਲ ਇਮੋਸ਼ਨਲ ਉਸਦਾ ਬਿਹੇਵੀਅਰ ਘਰ 'ਚ ਇਨਵਾਇਰਮੈਂਟ ਠੀਕ ਹੈਗਾ, ਅਤੇ ਬੱਚੇ 'ਚ ਇਮਿਊਨਿਟੀ ਵੈਸੇ ਥੋੜ੍ਹੀ ਜਿਹੀ ਹਾਈ ਹੁੰਦੀ ਹੈ ਐਜ਼ ਕੰਪੇਅਰ ਟੂ ਅਡਲਟਸ ਵਿੱਚ। ਬੇਸਿਕਲੀ ਡਾਇਟ, ਨੋਰਮਲ ਡਾਇਟ ਜਿਹੜੀ ਹੈਗੀ ਹੈ, ਨਿਊਟ੍ਰੀਸ਼ੀਅਸ ਡਾਇਟ ਹੋਵੇ ਉਹ ਵੀ ਸਫੀਸ਼ੈਂਟ ਹੈ। ਬਿਲਕੁਲ, ਅਤੇ ਅਸੀਂ ਗੱਲਬਾਤ ਕੀਤੀ ਚਾਈਲਡ ਸਪੈਸ਼ਲਿਸਟ ਡਾਕਟਰ ਰਾਜੀਵ ਵਰਮਾ ਜੀ ਨਾਲ, ਬਿਲਕੁਲ ਬੱਚਿਆਂ ਦੇ ਮਾਹਰ ਡਾਕਟਰ ਨੇ, ਅਤੇ ਅਸੀਂ ਗੱਲਬਾਤ ਕਰਕੇ ਜੋ ਵੀ ਤੁਹਾਡੇ ਸਵਾਲ ਸੀ, ਬਿਲਕੁਲ ਲੋਕਾਂ ਦੇ ਮਨ ਦੇ ਵਿੱਚ ਬੱਚਿਆਂ ਨੂੰ ਲੈ ਕੇ ਕਾਫੀ ਸਵਾਲ ਸੀ ਕਿ ਕਰੋਨਾ ਦਾ ਜੋ ਦੌਰ ਚੱਲ ਰਿਹਾ, ਇਸ ਦੌਰ ਦੇ ਵਿੱਚ ਹਰ ਕਿਸੇ ਨੂੰ ਜਿਹੜੀ ਹੈ ਕੋਵਿਡ ਦਾ ਡਰ ਜਿਹੜਾ ਹੈ ਸਤਾਉਂਦਾ ਨਜ਼ਰ ਆਉਂਦਾ ਹੈ, ਅਤੇ ਇਸ ਦੌਰਾਨ ਜਿਹੜਾ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦਾ ਕਿਵੇਂ ਖਾਸ ਧਿਆਨ ਰੱਖਿਆ ਜਾਵੇ, ਉਸ ਨੂੰ ਲੈ ਕੇ ਅਸੀਂ ਜਿਹੜੀ ਹੈ ਖਾਸ ਗੱਲਬਾਤ ਕੀਤੀ, ਖਾਸ ਚਰਚਾ ਕੀਤੀ, ਜਵਾਬ ਤੁਸੀਂ ਵੀ ਸੁਣ ਚੁੱਕੇ ਹੋ, ਬਿਲਕੁਲ ਕਿਸ ਤਰੀਕੇ ਨਾਲ ਕੋਵਿਡ ਦੇ ਇਸ ਦੌਰ ਦੇ ਵਿੱਚ ਆਪਣੇ ਬੱਚਿਆਂ ਦਾ ਵੀ ਜਿਹੜਾ ਤੁਸੀਂ ਬਚਾਅ ਕਰ ਸਕਦੇ ਹੋ, ਅਤੇ ਇਸ ਦੇ ਨਾਲ ਹੀ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜੋ ਬਾਰ ਬਾਰ ਅਸੀਂ ਗੱਲ ਕਰਦੇ ਆਉਂਦੇ ਹਾਂ, ਬਾਰ ਬਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜੋ ਵੀ ਕੋਵਿਡ-19 ਦੀ ਸੇਫਟੀ ਪ੍ਰੋਟੋਕਾਲਸ ਨੇ ਉਹਨਾਂ ਨੂੰ ਫੋਲੋ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਜਦ ਤੁਸੀਂ ਫੋਲੋ ਕਰਦੇ ਹੋ ਤਾਂ ਅਲਟੀਮੇਟਲੀ ਦੇਖਿਆ ਜਾਵੇ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦਾ, ਆਪਣੇ ਸਮਾਜ ਦਾ ਜਿਹੜਾ ਹੈ ਬਚਾਅ ਕਰਨ ਦੇ ਵਿੱਚ ਆਪਣਾ ਅਹਿਮ ਕਿਰਦਾਰ ਨਿਭਾਉਂਦੇ ਹੋ, ਅਤੇ ਇਸ ਕਰਕੇ ਹਮੇਸ਼ਾ ਮਾਸਕ ਪਾ ਕੇ ਰੱਖੋ, ਫਿਜ਼ੀਕਲ ਡਿਸਟੈਂਸਿੰਗ ਦਾ ਧਿਆਨ ਰੱਖੋ, ਆਪਣੇ ਹੱਥਾਂ ਨੂੰ ਸੈਨੇਟਾਈਜ਼ ਕਰਦੇ ਰਹੋ, ਅਤੇ ਸਮੇਂ-ਸਮੇਂ ਸਿਰ ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਉਸਦੀ ਸਖਤੀ ਨਾਲ ਪਾਲਣਾ ਕਰੋ। ਕੈਮਰਾਮੈਨ ਬਲਜਿੰਦਰ ਸਿੰਘ ਦੇ ਨਾਲ ਕਲਪਨਾ, ਵੇਖਦੇ ਰਹੋ ਦਾ ਸਿਟੀ ਹੈੱਡਲਾਈਨਸ।